ਹੈਲੋ ਦੋਸਤੋ, ਡਿਜੀਟਲ ਕਲਾਸਰੂਮ 'ਚ ਤੁਹਾਡਾ ਸਵਾਗਤ ਹੈ। ਤਾਂ ਪੰਜਾਬ ਦੇ ਵਿੱਚ ਇੱਕ ਹੋਰ ਨਵੀਂ ਰਿਕਰੂਟਮੈਂਟ ਆਊਟ ਹੋਈ ਹੈ। ਤਾਂ ਇਹ ਜੋ ਰਿਕਰੂਟਮੈਂਟ ਹੈ ਪੰਜਾਬ ਗਵਰਨਮੈਂਟ ਦਾ ਜੋ ਇਨੀਸ਼ੀਏਟਿਵ ਹੈ ਘਰ ਘਰ ਰੁਜ਼ਗਾਰ, ਉਸ ਦੇ ਤਹਿਤ ਇਹ ਰਿਕਰੂਟਮੈਂਟ ਆਊਟ ਕੀਤੀ ਗਈ ਹੈ। ਤਾਂ ਇਹ ਰੈਗੂਲਰ ਰਿਕਰੂਟਮੈਂਟ ਹੈ ਅਤੇ ਇਹ ਰਿਕਰੂਟਮੈਂਟ ਪੰਜਾਬ ਐਨਰਜੀ ਡਿਵੈਲਪਮੈਂਟ ਏਜੰਸੀ ਦੇ ਵਿੱਚ ਆਊਟ ਹੋਈ ਹੈ। ਤਾਂ ਕਾਫੀ ਸਾਰੀਆਂ ਪੋਸਟਾਂ ਨੇ, ਟੋਟਲ 29 ਪੋਸਟਾਂ ਨੇ, ਠੀਕ ਹੈ। ਤਾਂ ਇਹਨਾਂ ਪੋਸਟਾਂ ਦੇ ਬਾਰੇ ਡਿਟੇਲ ਦੇ ਵਿੱਚ ਮੈਂ ਤੁਹਾਨੂੰ ਦੱਸੂਗਾ ਕਿ ਇਹਨਾਂ ਪੋਸਟਾਂ ਦਾ ਕੀ ਕੁਆਲੀਫਿਕੇਸ਼ਨ ਕ੍ਰਾਈਟੇਰੀਆ ਹੋਣ ਵਾਲਾ ਹੈ, ਕਿਹੜੇ ਕੈਂਡੀਡੇਟ ਅਪਲਾਈ ਕਰ ਸਕਦੇ ਆ। ਸਭ ਤੋਂ ਪਹਿਲਾਂ ਮੈਂ ਇੱਕ ਵਾਰ ਤੁਹਾਨੂੰ ਦੱਸ ਦਿੰਦਾ ਕਿ ਪੋਸਟਾਂ ਕਿਹੜੀਆਂ ਨੇ। ਤਾਂ ਇਸ ਦੇ ਵਿੱਚ ਕਲਰਕ ਦੀਆਂ ਪੋਸਟਾਂ ਨੇ, ਠੀਕ ਹੈ। ਅਤੇ ਕਲਰਕ ਦੀਆਂ ਜੋ ਪੋਸਟਾਂ ਨੇ 5 ਪੋਸਟਾਂ ਨੇ, ਕਲਰਕ ਕਮ ਡਾਟਾ ਐਂਟਰੀ ਆਪਰੇਟਰ ਦੀਆਂ। ਪ੍ਰੋਗਰਾਮਰ ਦੀਆਂ ਪੋਸਟਾਂ ਨੇ 1 ਪੋਸਟ ਹੈ। ਅਸਿਸਟੈਂਟ ਮੈਨੇਜਰ ਪਬਲਿਕ ਰਿਲੇਸ਼ਨ 1 ਪੋਸਟ ਹੈ। ਅਸਿਸਟੈਂਟ ਮੈਨੇਜਰ ਅਕਾਊਂਟ ਦੀ 2 ਪੋਸਟਾਂ ਨੇ। ਅਸਿਸਟੈਂਟ ਮੈਨੇਜਰ ਟੈਕਨੀਕਲ ਦੀਆਂ 5 ਪੋਸਟਾਂ ਨੇ ਅਤੇ ਮੈਨੇਜਰ ਦੀਆਂ 15 ਪੋਸਟਾਂ ਨੇ, ਠੀਕ ਹੈ। ਤਾਂ ਇਹਨਾਂ ਜੋ ਪੋਸਟਾਂ ਨੂੰ ਹੈ ਤੁਸੀਂ ਅਪਲਾਈ ਕਰ ਸਕਦੇ ਹੋ 20/3/2021 ਤੋਂ ਬਾਅਦ, ਠੀਕ ਹੈ। ਤਾਂ ਇੱਥੇ ਲਿਖਿਆ ਹੋਇਆ ਕਿ ਡਿਟੇਲਡ ਐਡਵਰਟਾਈਜ਼ਮੈਂਟ ਅਲੋਂਗ ਦੀ ਕੈਟੇਗਰੀ ਵਾਈਜ਼ ਬ੍ਰੇਕਅਪ, ਠੀਕ ਹੈ। ਐਲੀਜੀਬਿਲਿਟੀ ਕ੍ਰਾਈਟੇਰੀਆ, ਪੇ ਸਕੇਲ, ਸਿਲੈਕਸ਼ਨ ਕ੍ਰਾਈਟੇਰੀਆ ਅਤੇ ਬਾਕੀ ਸਾਰੀਆਂ ਜੋ ਟਰਮਾਂ ਨੇ ਉਹ 20/3/2021 ਤੋਂ ਬਾਅਦ ਇਹਨਾਂ ਦੀ ਜੋ ਅਫੀਸ਼ੀਅਲ ਵੈਬਸਾਈਟ ਆ ਉਸ ਦੇ ਉੱਤੇ ਅਵੇਲੇਬਲ ਹੋਣਗੀਆਂ, ਠੀਕ ਹੈ। ਲੇਕਿਨ ਆਪਾਂ ਜਦੋਂ ਇਹਨਾਂ ਦੀ ਅਫੀਸ਼ੀਅਲ ਸਾਈਟ ਦੇ ਉੱਤੇ ਜਾਂਦੇ ਹਾਂ ਤਾਂ ਉੱਥੇ ਹੀ ਆਪਾਂ ਨੂੰ ਸਾਰੀ ਜਾਣਕਾਰੀ ਮਿਲ ਜਾਂਦੀ ਹੈ ਕਿ ਕੀ ਕ੍ਰਾਈਟੇਰੀਆ ਹੋਣ ਵਾਲਾ ਹੈ। ਜੋ ਵੀ ਪਹਿਲਾਂ ਰਿਕਰੂਟਮੈਂਟ ਨਿਕਲੀ ਆਪਾਂ ਨੂੰ ਉਸ ਤੋਂ ਅੰਦਾਜ਼ਾ ਲੱਗ ਜਾਂਦਾ, ਠੀਕ ਹੈ। ਤਾਂ ਇਹਨਾਂ ਦੇ ਜੋ ਰੂਲਸ ਨੇ ਉਹ ਮੈਂ ਤੁਹਾਨੂੰ ਦੱਸ ਦਿੰਦਾ। ਮੈਨੇਜਰ ਦੀ ਪੋਸਟ ਲਈ ਕੀ ਕ੍ਰਾਈਟੇਰੀਆ ਰਹਿਣ ਵਾਲਾ ਹੈ। ਤਾਂ ਮੈਨੇਜਰ ਦੀ ਪੋਸਟ ਲਈ ਇੱਥੇ B.Tech, ਠੀਕ ਹੈ, ਸਿਵਲ ਦੇ ਵਿੱਚ, ਮਕੈਨੀਕਲ ਦੇ ਵਿੱਚ, ਇਲੈਕਟ੍ਰੀਕਲ ਦੇ ਵਿੱਚ, ਇਲੈਕਟ੍ਰੋਨਿਕਸ ਦੇ ਵਿੱਚ, ਜੇਕਰ ਇਹਨਾਂ ਕਿਸੇ ਵੀ ਫੀਲਡ ਦੇ ਵਿੱਚੋਂ ਇੱਕ ਫੀਲਡ ਦੇ ਵਿੱਚ ਤੁਸੀਂ B.Tech ਕੀਤੀ ਹੈ ਅਤੇ ਨਾਲ MBA ਕੀਤੀ ਹੋਈ ਹੈ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ, ਠੀਕ ਹੈ। ਜੇਕਰ ਤੁਸੀਂ B.Tech ਕੀਤੀ ਹੈ ਲੇਕਿਨ MBA ਨਹੀਂ ਕੀਤੀ ਹੋਈ, ਫਿਰ ਤੁਹਾਡੇ ਕੋਲ 3 ਸਾਲਾਂ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ, ਠੀਕ ਹੈ। ਤਾਂ ਹੀ ਤੁਸੀਂ ਮੈਨੇਜਰ ਦੀ ਪੋਸਟ, ਜਿਹਦੀਆਂ ਟੋਟਲ 15 ਪੋਸਟਾਂ ਨੇ, ਉਹਨਾਂ ਲਈ ਅਪਲਾਈ ਕਰ ਸਕਦੇ ਹੋ, ਠੀਕ ਹੈ। ਤਾਂ ਮੈਨੇਜਰ ਦੀ ਪੋਸਟ ਲਈ ਮੈਂ ਪੂਰੀ ਉਮੀਦ ਕਰਦਾ ਤੁਹਾਨੂੰ ਕ੍ਰਾਈਟੇਰੀਆ ਪਤਾ ਲੱਗ ਗਿਆ ਹੋਊਗਾ। ਅਗਲੀ ਜੋ ਇੱਥੇ ਪੋਸਟ ਸੀ ਉਹਨਾਂ ਵਿੱਚੋਂ ਇੱਕ ਪੋਸਟ ਪ੍ਰੋਗਰਾਮਰ ਦੀ ਵੀ ਸੀਗੀ। ਮੈਨੇਜਰ ਬਾਰੇ ਮੈਂ ਤੁਹਾਨੂੰ ਦੱਸਦਾ। ਤਾਂ ਪ੍ਰੋਗਰਾਮਰ ਦੀ ਜੋ ਪੋਸਟ ਹੈ ਇਸ ਦੇ ਵਿੱਚ ਕੀ ਮੰਗਿਆ ਗਿਆ, ਇਹਦੇ ਵਿੱਚ ਮੰਗਿਆ ਗਿਆ ਕਹਿੰਦੇ ਕਿ ਬੈਚਲਰ ਡਿਗਰੀ ਹੋਣੀ ਚਾਹੀਦੀ ਹੈ ਇੰਜੀਨੀਅਰਿੰਗ ਦੇ ਵਿੱਚ ਔਰ ਟੈਕਨੋਲੋਜੀ ਇਨ ਕੰਪਿਊਟਰ ਸਾਇੰਸ। ਤਾਂ B.Tech ਜੋ ਹੈ ਤੁਹਾਡੀ ਉਹ ਕੰਪਿਊਟਰ ਸਾਇੰਸ ਦੇ ਵਿੱਚ ਜੇਕਰ ਕੀਤੀ ਹੈ, ਜਾਂ ਫਿਰ ਤੁਸੀਂ ਬੈਚਲਰ ਡਿਗਰੀ ਕੀਤੀ ਹੈ IT ਦੇ ਵਿੱਚ ਜਾਂ ਫਿਰ ਕੰਪਿਊਟਰ ਐਪਲੀਕੇਸ਼ਨ ਦੇ ਵਿੱਚ, ਠੀਕ ਹੈ, ਅਤੇ ਤੁਹਾਡੇ ਕੋਲ 3 ਸਾਲਾਂ ਦਾ ਐਕਸਪੀਰੀਅੰਸ ਹੈ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ, ਠੀਕ ਹੈ। ਉਸ ਤੋਂ ਬਾਅਦ ਜੇਕਰ ਇਹ ਚੀਜ਼ ਨਹੀਂ ਹੈਗੀ ਤੁਹਾਡੇ ਕੋਲ ਤਾਂ ਤੁਹਾਡੇ ਕੋਲ ਹੋਣਾ ਚਾਹੀਦਾ ਫਸਟ ਕਲਾਸ ਮਾਸਟਰ ਇਨ ਕੰਪਿਊਟਰ ਐਪਲੀਕੇਸ਼ਨ ਔਰ ਕੰਪਿਊਟਰ ਸਾਇੰਸ, ਠੀਕ ਹੈ। ਤਾਂ ਜੇਕਰ ਤੁਸੀਂ ਮਾਸਟਰ ਕੀਤੀ ਹੈ IT ਦੇ ਵਿੱਚ ਜਾਂ ਫਿਰ ਕੰਪਿਊਟਰ ਐਪਲੀਕੇਸ਼ਨ ਦੇ ਵਿੱਚ, ਠੀਕ ਹੈ, ਫਿਰ ਵੀ ਤੁਸੀਂ ਇਸ ਪੋਸਟ ਲਈ ਅਪਲਾਈ ਕਰ ਸਕਦੇ ਹੋ। ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਅਸਿਸਟੈਂਟ ਮੈਨੇਜਰ ਪਬਲਿਕ ਰਿਲੇਸ਼ਨ ਦੀ, ਤਾਂ ਇਸ ਦੇ ਵਿੱਚ ਇੱਥੇ ਬੈਚਲਰ ਡਿਗਰੀ ਮੰਗੀ ਗਈ ਹੈ ਮਾਸ ਕਮਿਊਨੀਕੇਸ਼ਨ ਜਰਨਲਿਜ਼ਮ ਦੇ ਵਿੱਚ, ਠੀਕ ਹੈ। ਅਤੇ 3 ਸਾਲਾਂ ਦਾ ਐਕਸਪੀਰੀਅੰਸ ਵੀ ਮੰਗਿਆ ਗਿਆ। ਤਾਂ 3 ਸਾਲਾਂ ਦਾ ਐਕਸਪੀਰੀਅੰਸ ਉਹਨਾਂ ਨੂੰ ਚਾਹੀਦਾ ਜਿਨ੍ਹਾਂ ਨੇ ਇਕੱਲੀ ਬੈਚਲਰ ਡਿਗਰੀ ਕੀਤੀ ਹੈ। ਜੇਕਰ ਤੁਸੀਂ ਮਾਸਟਰ ਕੀਤੀ ਹੈ, ਠੀਕ ਹੈ, ਤਾਂ ਇੱਥੇ ਲਿਖਿਆ ਮਾਸਟਰ ਡਿਗਰੀ ਇਨ ਜਰਨਲਿਜ਼ਮ ਮਾਸ ਕਮਿਊਨੀਕੇਸ਼ਨ, ਠੀਕ ਹੈ। ਤਾਂ ਜੇਕਰ ਤੁਸੀਂ ਇਸ ਫੀਲਡ ਦੇ ਵਿੱਚ ਮਾਸਟਰ ਕੀਤੀ ਹੈ ਜਰਨਲਿਜ਼ਮ ਅਤੇ ਮਾਸ ਕਮਿਊਨੀਕੇਸ਼ਨ ਦੇ ਵਿੱਚ ਤਾਂ ਤੁਹਾਨੂੰ ਐਕਸਪੀਰੀਅੰਸ ਦੀ ਨਹੀਂ ਲੋੜ। ਅਤੇ ਜੇਕਰ ਤੁਸੀਂ ਡਿਪਲੋਮਾ ਵੀ ਕੀਤਾ 1 ਸਾਲ ਦਾ MA ਤੋਂ ਬਾਅਦ, ਮਾਸਟਰ ਡਿਗਰੀ ਪੰਜਾਬੀ ਜਾਂ ਫਿਰ ਇੰਗਲਿਸ਼ ਤੋਂ ਬਾਅਦ ਤੁਸੀਂ ਜੇਕਰ ਡਿਪਲੋਮਾ ਕੀਤਾ ਹੈ, ਠੀਕ ਹੈ, ਮਾਸ ਕਮਿਊਨੀਕੇਸ਼ਨ ਦਾ, ਤਾਂ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਹੁਣ ਆਪਾਂ ਉਹਨੇ ਕਲਰਕ ਕਮ ਡਾਟਾ ਐਂਟਰੀ ਆਪਰੇਟਰ 'ਤੇ। ਤਾਂ ਇਹਦੇ ਵਿੱਚ ਤੁਹਾਡੀ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ ਅਤੇ ਇਸ ਤੋਂ ਬਾਅਦ 120 ਘੰਟਿਆਂ ਦਾ ਤੁਹਾਡੇ ਕੋਲ ਸਰਟੀਫਿਕੇਟ ਹੋਣਾ ਚਾਹੀਦਾ ਹੈ। ਅਤੇ ਸਭ ਤੋਂ ਇੰਪੋਰਟੈਂਟ ਚੀਜ਼ ਆ, ਪੰਜਾਬੀ ਤਾਂ ਦੇਖੋ ਸਾਰੇ ਐਗਜ਼ਾਮਸ ਦੇ ਵਿੱਚ ਪਾਸ ਹੋਣੀ ਜ਼ਰੂਰੀ ਹੀ ਹੁੰਦੀ ਹੈ, ਲੇਕਿਨ ਇੱਥੇ ਰੱਖਿਆ ਗਿਆ ਕਿ ਪੰਜਾਬੀ ਅਤੇ ਇੰਗਲਿਸ਼ ਦਾ ਤੁਹਾਡੇ ਟਾਈਪਿੰਗ ਟੈਸਟ ਵੀ ਲਿਆ ਜਾਊਗਾ, ਠੀਕ ਹੈ। ਤਾਂ ਤੁਹਾਨੂੰ ਪੰਜਾਬੀ ਅਤੇ ਇੰਗਲਿਸ਼ ਦਾ ਜੋ ਟਾਈਪਿੰਗ ਟੈਸਟ ਹੈ 30 ਵਰਡ ਪਰ ਮਿੰਟ ਦੇ ਹਿਸਾਬ ਨਾਲ ਉਸ ਨੂੰ ਵੀ ਕਲੀਅਰ ਕਰਨਾ ਹੋਊਗਾ। ਤਾਂ ਇੱਥੇ ਕਲਰਕ ਦੀਆਂ ਜੋ ਪੋਸਟਾਂ ਸੀ ਉਹ ਟੋਟਲ 5 ਪੋਸਟਾਂ ਸੀਗੀਆਂ, ਠੀਕ ਹੈ। ਉਸ ਤੋਂ ਬਾਅਦ ਅਸਿਸਟੈਂਟ ਮੈਨੇਜਰ ਜੋ ਅਕਾਊਂਟ ਦੀ ਪੋਸਟ ਸੀਗੀ, ਇਸ ਪੋਸਟ ਨੂੰ ਪਹਿਲਾਂ ਅਕਾਊਂਟੈਂਟ ਦੀ ਪੋਸਟ ਕਹਿੰਦੇ ਹੁੰਦੇ ਸੀਗੇ ਅਤੇ ਹੁਣ ਇਹਨਾਂ ਨੇ ਇਸ ਨੂੰ ਅਸਿਸਟੈਂਟ ਮੈਨੇਜਰ ਅਕਾਊਂਟ ਬਣਾ ਦਿੱਤਾ ਹੈ। ਇਸ ਲਈ ਤੁਹਾਡੀ B.Com ਰੱਖੀ ਗਈ ਹੈ, ਠੀਕ ਹੈ, ਵਿਦ ਹੈਂਡਸ ਔਨ ਐਕਸਪੀਰੀਅੰਸ ਇਨ ਯੂਜ਼ ਆਫ ਪਰਸਨਲ ਕੰਪਿਊਟਰ, ਠੀਕ ਹੈ। ਕੁਛ ਨਹੀਂ, ISO ਦਾ ਸਰਟੀਫਿਕੇਟ ਮੰਗਿਆ ਗਿਆ ਹੋਊਗਾ ਤੁਹਾਡੇ ਤੋਂ ਅਤੇ ਤੁਹਾਡੇ ਤੋਂ B.Com ਜ਼ਰੂਰੀ ਹੈ। ਇੱਥੇ B.Com ਜੇਕਰ ਤੁਸੀਂ ਕੀਤੀ ਹੈ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ ਅਤੇ ਤੁਹਾਡੇ ਕੋਲ ਇੱਕ ਕੰਪਿਊਟਰ ਦਾ ਸਰਟੀਫਿਕੇਟ ਹੋਣਾ ਚਾਹੀਦਾ ISO ਸਰਟੀਫਿਕੇਟ, ਠੀਕ ਹੈ।
ਅਸਿਸਟੈਂਟ ਮੈਨੇਜਰ ਦੀ ਇੱਕ ਹੋਰ ਪੋਸਟ ਮਿਲੀ ਹੈ, ਉਹਦੇ ਵਿੱਚ ਟੈਕਨੀਕਲ ਨਹੀਂ ਲਿਖਿਆ ਗਿਆ। ਠੀਕ ਹੈ, ਤਾਂ ਉਮੀਦ ਕਰਦੇ ਹਾਂ ਇਹੀ ਪੋਸਟ ਹੋਊਗੀ। ਅਤੇ ਜੇਕਰ ਤੁਸੀਂ ਪੰਜਾਬ ਪਟਵਾਰੀ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ ਤਾਂ ਇੱਥੇ ਇੱਕ ਕੋਰਸ ਮਤਲਬ ਇੱਕ ਟੈਸਟ ਸੀਰੀਜ਼ ਅਸੀਂ ਤਿਆਰ ਕੀਤੀ ਹੈ। ਇਸ ਟੈਸਟ ਸੀਰੀਜ਼ ਨੂੰ ਤੁਸੀਂ ਬਾਈ ਕਰ ਸਕਦੇ ਹੋ ਸਾਡੀ ਐਪ ਦੇ ਉੱਤੇ ਜਾ ਕੇ। ਐਪ ਜੋ ਹੈ ਤੁਹਾਨੂੰ ਪਲੇ ਸਟੋਰ ਦੇ ਵਿੱਚੋਂ ਮਿਲ ਜਾਊਗੀ। ਠੀਕ ਹੈ, ਡਿਜੀਟਲ ਕਲਾਸਰੂਮ ਜਦੋਂ ਤੁਸੀਂ ਸਰਚ ਕਰੋਗੇ ਤਾਂ ਤੁਹਾਨੂੰ ਐਪ ਮਿਲ ਜੂਗੀ। ਫ੍ਰੀ ਜੋ ਇੱਕ ਟੈਸਟ ਹੈ ਉਹ ਇੱਥੇ ਅਵੇਲੇਬਲ ਹੈ, ਅਤੇ ਬਾਕੀ ਦੇ ਜੋ 5 ਟੈਸਟ ਨੇ ਮਤਲਬ ਟੋਟਲ ਜੋ 6 ਟੈਸਟ ਨੇ ਉਹ ਤੁਹਾਨੂੰ ਮਿਲ ਜਾਣਗੇ ਜੇਕਰ ਤੁਸੀਂ ਇਸ ਕੋਰਸ ਨੂੰ ਬਾਈ ਕਰੋਗੇ। ਠੀਕ ਹੈ, ਅਤੇ ਇਹੀ ਜਾਣਕਾਰੀ ਮੈਂ ਤੁਹਾਨੂੰ ਦੇਣੀ ਸੀ, ਅਤੇ ਹੁਣ ਆਪਾਂ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ। ਥੈਂਕ ਯੂ।